जिथे एक पासे करतारपुर लांघा खुलन नूं लै के लोग खुशियां मना रहे सी, उते ही दूजे पासे जलंधर च गुंडागर्दी दा नंगान नाच देखन नूं मिलिया, जिसने पंजाब दे बिगड़दे हालातों उपर एक बार फिर मोहर लगा दिती। क्योंकि एक छोटी जिही गल ने अजिहा खौफनाक रूप धारण कर लिया कि मोटरसाइकिल कारां दी तोड़पन हुई अते अग दियां लाटां भी देखन नूं मिलियां। शरेआम ही वाहनां नूं अग लाई गई, पर शर्म दी गल इह रही कि पुलिस कोल कंप्लेन होण दे बावजूद भी पुलिस एक घंटा बाद पहुंची। पहला तो आनू कुछ तस्वीरां ते सीसीटीवी फुटेज ते एक नज़र मरवाउणिया ते फिर चानणा पाउणिया कि आखिर माजरा है की सी। मामला जलंधर दे थाना नंबर 5 अधीन पैंदी वस्ती शेख मोहल्ला दा, जिथे कार पार्किंग नूं लैके होए झगड़े कारण कुछ नौजवानों ने जबरदस्त गुंडागर्दी दिखाई, जिथे उन्होंने तीन मोटरसाइकिल कार अते आटो नूं बुरी तरह तोड़पन दिता। उते ही एक बुलट मोटरसाइकिल नूं अग दे हवाले भी कर दिता, एक व्यक्ति नूं जख्मी करके मौके तो फरार हो गए। इस मामले कारण मोहल्ला वासियों च काफी रोस पाया गया ते खेतर च तनाव दा माहौल बनिया होया। दसिया जा रहा कि पुलिस घटना तो करीब एक घंटे बाद पहुंची। जो आज जो झगड़ा होया, ये झगड़ा आज दा नहीं हैगा, ये झगड़ा ऑलरेडी पहला पिछले दिनों दे विच एक दो बारी पहला भी अटैम्प्ट हो चुकी। वो मतलब इस एस एच ओ न अपने ए सी पी इन्हों सारे ने नोटिस से गल लिया हुई सी ऑलरेडी, बट इस एस एच ओ की एड्डी वड्डी नैगलीजेंसी है कि इन्हें उस गल नूं किते भी लाइटली लैके ते किते भी उत्ते कोई वर्कआउट नहीं किया। वो ना वर्कआउट करन दा कारण अज तक पहुंचा कि वो वध्या वध्या अज वह अग्गा लाने तक और कृपाना चक के वो आके बकायदा वो घर च वड़ के तो उन्होंने पूरा उत्ते हमला करके अज वो जे अज किसी परमात्मा जिदा कहते जी किसी को बचा लेंदा, नहीं तो जिदा मारन की नीयत ना बड़े ने जे वो तो अज किसी के सट्टा ज्यादा डूंघिया लग जा तो शायद अज दो चार कैजुअलिटियां भी हो जाए। अज असी सारिया सिख जथेबंदियां होर निहंग सिंह जथेबंदियां सिख तालमेल कमेटी तो असी सारे जने एकत्र होकर अज पहला तो इस एस एच ओ के बरखिलाफ सी पी साहब नी तो होर अफसर के नोटिस से गल लिया कि ये अज की कल अटैम्प्ट नहीं, ये नाल दियाँ इदा दियाँ दो तीन अटैम्प्ट ऑलरेडी पहला भी इस थाने इस एस एच ओ के दौरान हो चुकी ने। इस चीज़ की ऑलरेडी पहला ही कंप्लेट दोनों पार्टियों वालों की हुई थी, ये भी नहीं भी एक पार्टी वालों दूजी दरखास्त भी जी है हूँ देखो नैगलीजेंसी कि है भी जे थोड़े को दोनों धिर कंप्लेट पहुंची है उन्होंने बकायदा सुनो, सुन के जो तुम उन्होंने हल नहीं कढ़ सकते जो थोड़े को प्रिवेंटिव एक्शन है 7:50 करनी 7:55 करनी करके इस गल रोक लाओ। इस मौके पीड़ित दे पुत्तर सिंह साहब ने भी अपना पक्ष मीडिया नाल सांझा कीता। हाँ जी की होया जी? कुछ नहीं भाई, सवेरे डैडी होनी बैठे नी ते उते इन्हें आके ब्रेक मारी गड्डी नूं ब्रेक मारी ते अपना उते बोलण लग पिया, कहिंदे तूं सड़क दे विच बैठा तेरे ते गड्डी जाण। कौन जी? करन मल्ली है उहदा नाम मेरा। अच्छा जी। ते कहिंदा मैं गड्डी जाण देणी तेरे उते ते उस डैडी कहिंदे मैं साइड ते बैठा गड्डी कहनूं जाणनी नूं ਜਿੱਦਾਂ ਔਖਾ ਹੋ ਕੇ ਬੋਲਣ ਲੱਗ ਪੈਣਾ ਗਲਤ ਗਾਣਾ ਗੁਣਾ ਕੱਢਣ ਲੱਗ ਪਿਆ ਅਤੇ ਡੈਡੀ ਕਹਿੰਦੇ ਉਹ ਵੀ ਜਿੱਦਾਂ ਬੋਲੇ ਅੱਗੋਂ ਅਤੇ ਮੁੜ ਕੇ ਕਹਿੰਦਾ ਕੋਈ ਨਹੀਂ ਸ਼ਾਮੀ ਤੇਰੀ ਗੇਮ ਭੇਜ ਦੇਣੀ ਆ, ਇੰਨੀ ਗੱਲ ਕਹਿ ਕੇ ਤਾਂ ਚਲਾ ਗਿਆ ਵਾ। ਮੁੜ ਕੇ ਸ਼ਾਮ ਭਾਈ ਅਸੀਂ ਦਰਖਾਸਤ ਇੱਕ ਦੁਪਹਿਰੇ ਕਿ ਨਾ ਆਪਣਾ ਕੋਈ ਹੋਣਾ ਇੱਕ ਦੋ ਦਾ 2 ਵਜੇ ਦਾ ਟਾਈਮ ਹੋਣਾ ਵਾ, ਦਰਖਾਸਤ ਦੇ ਕੇ ਆਏ ਉੱਥੇ ਅਤੇ ਮੁੜ ਕੇ ਸ਼ਾਮੀ ਆਇਆ ਮੁਨਸ਼ੀ ਸਾਹਿਬ ਦਾ ਫੋਨ ਕਹਿੰਦੇ ਕਿ ਤੁਸੀਂ ਇੱਥੇ ਥਾਣੇ ਆ ਜਾਓ ਦੂਸਰੀ ਪਾਰਟੀ ਆਈ ਆ। ਹੁਣ ਉਹ ਡੈਡੀ ਹੋਣੀ ਗਏ ਹੋਈ ਆਟੋ ਚਲਾਉਂਦੇ ਅਤੇ ਉਹ ਗਏ ਹੋਏ ਸੀ ਕਿਤੇ ਅਤੇ ਉਹ ਕਹਿੰਦੇ ਮੈਂ ਉੱਥੋਂ ਆ ਕੇ ਅਤੇ ਫਿਰ ਅਸੀਂ ਆ ਜਾਂਦੇ ਹਾਂ। ਉਹਨਾਂ ਨੂੰ ਅਸੀਂ ਡੈਡੀ ਆਏ ਆ ਦੁਕਾਨ ਤੋਂ, ਮੈਂ ਘਰੋਂ ਆਇਆ ਦੁਕਾਨ 'ਤੇ ਅਤੇ ਉੱਧਰੋਂ ਅਸੀਂ ਹਲੇ ਜਾਣਾ ਸੀ ਥਾਣੇ ਜਾਣਾ ਸੀ ਅਤੇ ਮਗਰੋਂ ਹੀ ਉਹ ਗੱਡੀ ਆਪਣੀ ਲੈ ਕੇ ਆਇਆ, ਗੱਡੀ ਲੈ ਕੇ ਸਾਡੇ ਨਾਲ ਹੀ ਗੁਰਦੁਆਰੇ ਦੀ ਬਿਲਕੁਲ ਨਾਲ ਦੀ ਗਲੀ ਦੁਕਾਨ 'ਤੇ ਉੱਥੋਂ 40-50 ਜਣੇ ਨਿਕਲੇ ਆਉਂਦੇ ਤਲਵਾਰਾਂ ਮਾਰਨੀ ਸ਼ੁਰੂ ਕਰਦੀਆਂ। ਪਹਿਲੇ ਉਹਨੇ ਗੱਡੀ 'ਤੇ ਆ ਕੇ ਮਾਰਿਆ ਵਾ ਖੰਡਾ ਮਾਰਿਆ, ਫਿਰ ਆਉਂਦਿਆਂ ਹਰ ਮੋਟਰਸਾਈਕਲ 'ਤੇ ਮਾਰੇ ਆ,
ਤੇ ਬਾਅਦ ਜੋ ਆਟੋ ਖੜਾ ਸੀ ਆਟੋ ਤੇ ਮਾਰਿਆ ਵਾ ਇੰਨਾ ਹੀ ਦੇਖਿਆ ਵਾ ਜਦੋਂ ਬਾਹਰ ਨਿਕਲੇ ਹਾਂ ਤੇ ਉੱਥੇ ਸਾਰਾ ਕੁਝ ਤੋੜਿਆ ਸੀ ਡਾਲੇ ਡੂਲੇ ਦੁਕਾਨ ਦੇ ਬਾਹਰ ਜਿੰਨੇ ਵੀ ਆ ਮੋਟਰਸਾਈਕਲ ਨੂੰ ਅੱਗ ਲਾਈ ਹੋਈ ਬੁਲਟ ਨੂੰ ਸਾਰਾ ਕੁਝ ਹੁਣ ਮੁੜ ਕੇ ਬਾਅਦ 'ਚ ਅਸੀਂ ਫਿਰ ਥਾਣੇ ਆ ਗਏ ਪੁਲਿਸ ਕਿੰਨੀ ਦੇਰ ਬਾਅਦ ਆਈ ਉੱਥੇ ਪੁਲਿਸ ਮੇਰਾ ਵੀਰ ਆ ਗਈ ਅੱਧੇ ਕੁ ਘੰਟੇ ਅੱਧੇ ਪੌਣੇ ਘੰਟੇ ਬਾਅਦ ਆਈ ਆ ਇਸ ਬਾਬਤ ਕੀ ਕਹਿਣਾ ਹੈ ਪੁਲਿਸ ਅਧਿਕਾਰੀ ਦਾ ਆਓ ਦੇਖਦੇ ਹਾਂ ਇੱਕ ਸਾਡੀ ਕੋਈ ਕੰਪਲੇਂਟ ਆਈ ਸੀ ਬਲਜੀਤ ਸਿੰਘ ਦੀ ਕਿ ਉਹਨਾਂ ਦੀ ਸਾਹਮਣੇ ਉਹਨਾਂ ਦੀ ਦੁਕਾਨ ਦੇ ਸਾਹਮਣੇ ਇੱਕ ਘਰ ਹੈਗਾ ਕਰਨ ਮੱਲੀ ਦਾ ਉਹਦੀ ਗੱਡੀ ਖੜੀ ਕਰਨ ਨੂੰ ਲੈ ਕੇ ਕੋਈ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ ਹੈ ਉਹਦੇ ਸੰਬੰਧ ਵਿੱਚ ਕਰਨ ਮੱਲੀ ਨੇ ਆਪਣੇ ਨਾਲ ਮੁੰਡੇ ਸੀਗੇ ਉਹਦੇ ਨਾਲ 15-20 ਮੁੰਡੇ ਸੀਗੇ ਉਹਨਾਂ ਨਾਲ ਕਿਰਪਾਨਾਂ ਲੈ ਕੇ ਉਹਦੇ ਘਰ ਦੇ ਬਾਹਰ ਜਿਹੜੀ ਦੁਕਾਨ ਹੈਗੀ ਹੈ ਬਲਜੀਤ ਸਿੰਘ ਦੀ ਕਰਿਆਨੇ ਦੀ ਦੁਕਾਨ ਹੈਗੀ ਹੈ ਉਹਦੇ ਨਾਲ 3-4 ਬੰਦੇ ਹੋਰ ਸੀਗੇ ਉਹਨਾਂ ਦੇ ਆਪਣੇ ਦੋਸਤ ਆਏ ਹੋਏ ਸੀ ਬਲਜੀਤ ਸਿੰਘ ਨੂੰ ਮਿਲਣ ਲਈ ਉਹਨਾਂ 'ਤੇ ਹਮਲਾ ਕਰ ਦਿੱਤਾ ਕਿਰਪਾਨਾਂ ਦੇ ਨਾਲ ਅਤੇ ਬਾਹਰ ਖੜ੍ਹੇ ਮੋਟਰਸਾਈਕਲ ਸੀਗੇ ਆਟੋ ਸੀ ਬਲਵੀਰ ਸਿੰਘ ਦੀ ਗੱਡੀ ਸੀਗੀ ਜਿਹੜੀ ਬਲਜੀਤ ਸਿੰਘ ਦੀ ਗੱਡੀ ਸੀ ਉਹਨੂੰ ਭੰਨ ਤੋੜ ਕਰਕੇ ਦੋ ਮੋਟਰਸਾਈਕਲ ਤੋੜ ਦਿੱਤੇ ਇੱਕ ਮੋਟਰਸਾਈਕਲ ਜਲਾ ਦਿੱਤਾ ਅਤੇ ਇੱਕ ਆਟੋ ਦੀ ਭੰਨ ਤੋੜ ਕੀਤੀ ਹੈ ਕੋਈ ਸੀ ਸੀ ਟੀ ਵੀ ਫੁਟੇਜ ਵਗੈਰਾ ਮਿਲੀ ਨਾਲ ਗੁਰਦੁਆਰੇ ਦੀ ਸੀ ਟੀ ਸੀ ਫੁਟੇਜ ਤੋਂ ਹੀ ਕਲੀਅਰ ਹੋਇਆ ਵੀ ਇਹ ਜਿਹੜਾ ਹੈਗੇ ਉਹ ਬੰਦੇ ਪੀਸਫੁਲੀ ਖੜ੍ਹੇ ਸੀਗੇ ਆਪਣੇ ਔਰ ਇਹਨਾਂ ਨੇ ਉਹਨਾਂ 'ਤੇ ਹਮਲਾ ਕੀਤਾ ਸਰ ਜਿਹਨਾਂ 'ਤੇ ਹਮਲਾ ਹੋਇਆ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਥਾਣੇ ਸਵੇਰੇ ਵੀ ਕੰਪਲੇਂਟ ਦਿੱਤੀ ਸ਼ਾਮ ਨੂੰ ਵੀ ਕਹਿ ਕੇ ਆਏ ਸੀਗੇ ਇਹ 'ਚ ਪੁਲਿਸ ਦੀ ਢਿੱਲ ਸਮਝੀਏ ਸਰ ਇਹਦੇ 'ਚ ਅਸੀਂ ਜਦੋਂ ਸਾਡੇ ਕੋਲ ਕੰਪਲੇਂਟ ਪਹੁੰਚੀ ਹੈ ਉਸ ਤੋਂ ਬਾਅਦ ਅਸੀਂ ਜਿਹੜੀ ਦੂਸਰੀ ਪਾਰਟੀ ਸੀ ਕਨਸਰਨ ਪਾਰਟੀ ਸੀ ਮੱਲੀ ਕਰਨ ਮੱਲੀ ਉਹਨੂੰ ਨੋਟ ਕਰਾਇਆ ਕਰਨ ਮੱਲੀ ਜਿਹੜਾ ਲੇਟ ਆਇਆ ਉਸ ਤੋਂ ਉਸ ਪਾਰਟੀ ਜਿਹੜੀ ਸੀਗੀ ਉਹ ਚਲੇ ਗਈ ਸੀ ਉੱਥੋਂ ਜਿਸ 'ਤੇ ਦੂਜੀ ਪਾਰਟੀ ਨੂੰ ਕਾਲ ਕੀਤੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਹੋਈ ਹੈ ਪੋਲੀਟਿਕਲ ਦਬਾਅ ਤਾਂ ਨਹੀਂ ਹੈਗਾ ਜੀ ਪੁਲਿਸ 'ਤੇ ਨਹੀਂ ਕੋਈ ਪੋਲੀਟਿਕਲ ਦਬਾਅ ਨਹੀਂ ਹੈਗਾ ਜੋ ਹੈਗੀ ਚੀਜ਼ਾਂ ਕਲੀਅਰ ਹੈ ਜਿੱਦਾਂ ਕਿ ਦੇਖਿਆ ਜਾਵੇ ਥਾਣੇ ਤੋਂ ਕੁਛ ਹੀ ਮੀਟਰ ਦੂਰੀ 'ਤੇ ਇਹ ਵਾਰਦਾਤ ਹੋਈ ਹੈ ਉੱਥੇ ਕੋਈ ਤੁਹਾਡੇ ਮੁਲਾਜ਼ਮ ਵਗੈਰਾ ਅੱਗੇ ਨਾਕਾ ਲੱਗਾ ਹੁੰਦਾ ਸੀਗਾ ਨਹੀਂ ਉਹ ਜਿਹੜਾ ਸਾਡਾ ਨਾਕਾ ਹੈਗਾ ਉਹ ਬਰੀਕ ਚੌਂਕ 'ਤੇ ਹੁੰਦਾ ਜਿਹੜਾ ਥਾਣੇ ਤੋਂ ਇਹ ਗੱਲ ਕਰ ਰਹੇ ਹਾਂ ਵੀ ਉਹ ਨਾਲ ਸੂਰਤ ਹੌਸਪੀਟਲ ਦੇ ਨਾਲ ਗਲੀ ਦੇ ਵਿੱਚ ਇਹ ਉੱਥੇ ਵਾਰਦਾਤ ਹੋਈ ਹੈ ਜਿਹੜੀ ਸਰ ਕੰਪਲੇਂਟ ਆਈ ਹੈ ਇਹਨਾਂ ਵੱਲੋਂ ਉਹ ਪਹਿਲੇ ਵੀ ਕਰਨ ਵਾਲੀ ਦੇ ਖਿਲਾਫ ਹੀ ਆਈ ਸੀਗੀ ਪਹਿਲੇ ਜਿਹੜੀ ਸੀ ਕੰਪਲੇਂਟ ਸੀਗੀ ਉਹ ਵੀ ਇਹ ਕਰਨ ਮੱਲੀ ਦੇ ਖਿਲਾਫ ਆਈ ਸੀ ਕਿ ਉਹ ਗੱਡੀ ਨੂੰ ਲੈ ਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਰਹਿੰਦੀ ਸੀ ਗੇਟ ਦੇ ਸਾਹਮਣੇ ਗੱਡੀ ਲੱਗਦੀ ਸਰ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਗਰੇਨੀ ਨਾਲ ਹਮਲਾ ਹੋਇਆ ਸ਼ਾਇਦ ਜੇ ਪੁਲਿਸ ਸੁਣ ਲੈਂਦੀ ਤਾਂ ਉਹਨਾਂ 'ਤੇ ਹਮਲਾ ਨਾ ਹੁੰਦਾ ਪੁਲਿਸ ਨੇ ਤਾਂ ਆਪਣੀ ਉਹਦੀ ਦਰਖਾਸਤ ਹੈ ਦੂਸਰੀ ਪਾਰਟੀ ਨੂੰ ਨੋਟ ਕਰਾਇਆ ਦੋਨੋਂ ਪਾਰਟੀ ਜਿਹੜੀ ਜੇ ਉੱਥੇ ਮੌਕੇ 'ਤੇ ਆ ਜਾਂਦੀਆਂ ਤਾਂ ਮੇਰੇ ਖਿਆਲ ਨਾਲ ਇਹ ਚੀਜ਼ ਹੋਣੀ ਨਹੀਂ ਸੀਗੀ ਬਾਕੀ ਅਸੀਂ ਜਿਹੜੀ ਛਾਨਬੀਨ ਕਰ ਰਹੇ ਹਾਂ ਹੋਪਫੁਲੀ ਬਹੁਤ ਜਲਦੀ ਜਿਹੜੀ ਦੋਸ਼ੀਆਂ ਨੂੰ ਅਸੀਂ ਅੰਦਰ ਦੇਵਾਂਗੇ ਹਵਾਲਾ 'ਚ ਸਰ ਕਿੰਨੇ ਜਣੇ ਘਾਇਲ ਇੱਕ ਬੰਦੇ ਜਿਹੜੇ ਹੈਗੇ ਬਲਜੀਤ ਸਿੰਘ ਮੇਨ ਉਹਦੇ ਸੱਟ ਲੱਗੀ ਹੈ ਬਾਕੀ ਉਹਦੇ ਨਾਲ 3 ਹੈਗੇ ਆ ਉਹਨਾਂ ਨੂੰ ਹਲਕੀ ਫੁਲਕੀ ਸੱਟਾਂ ਹੈਗੀਆਂ ਸਰ ਕੀ ਕਾਰਵਾਈ ਕਰਦੇ ਹੋ ਅਸੀਂ ਪਰਚਾ ਰਜਿਸਟਰ ਕਰ ਰਹੇ ਹਾਂ ਜਿਹਦੇ ਵਿੱਚ ਮੇਨਲੀ ਤਾਰਾ ਜਿਹੜੀ 307 ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।